वीडियो देखने वाले सारे किसान भरावां नूं किसान वीरां नूं नमस्कार सत श्री अकाल सारिਆਂ ਨੂੰ प्रणाम करदा। मैं अज दी वीडियो हैगी अपनी फंगीसाइड इंसैक्टीसाइड ते माइक्रो न्यूट्रेंट इन्हां दा जैविक तरीके नाल आपां किवें बनाईए अपने जो घरे लस्सी हुंदी है किसान वीरो जिवें लस्सी छाछ बोलदे आ वागड़ी वीर ਉਹਦੇ ਨਾਲ ਆਪਾਂ ਤਿਆਰ ਕਰਕੇ ਤੁਹਾਨੂੰ ਅੱਜ ਦੱਸਾਂਗੇ ਵੀ ਇਹਦਾ ਆਪਾਂ ਕਿਵੇਂ ਯੂਜ਼ ਕਰਨਾ ਹੈ। ਤੇ ਕਿਸਾਨ ਵੀਰੋ ਜਿਹੜੀ ਲੱਸੀ ਹੁੰਦੀ ਹੈ ਉਹ ਤਿਆਰ ਹੋਣ ਤੋਂ ਬਾਅਦ ਉਹਦੇ ਵਿੱਚ ਬਹੁਤ ਬੈਡ ਸਮੈਲ ਆਉਂਦੀ ਹੈ ਕਿਸਾਨ ਵੀਰੋ। ਤਾਂ ਕਰਕੇ ਵੀ ਬੈਡ ਸਮੈਲ ਤਾਂ ਆਪਣੇ ਹਰ ਪੈਸਟੀਸਾਈਡ ਤੋਂ ਹੀ ਆਉਂਦੀ ਹੈ, ਆਪਾਂ ਤਾਂ ਯੂਜ਼ ਕਰਦੇ ਹੀ ਹਾਂ। ਪਰ ਜਿਹੜੀ ਆਪਾਂ ਘਰੇ ਬਣਾਉਣੇ ਹੈ ਉਹਦਾ ਵੀ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਹੈ। ਅੱਜ ਕੱਲ੍ਹ ਆਪਾਂ ਨੂੰ ਦੂਜੇ ਸਿਸਟਮ ਤੋਂ ਪੈਸਟੀਸਾਈਡ ਸਿਸਟਮ ਤੋਂ ਬਚਣਾ ਚਾਹੀਦਾ ਕਿਸਾਨ ਵੀਰੋ। ਅੱਜ ਤੁਹਾਨੂੰ ਦੱਸਦਾ ਮੈਂ ਕਿਸਾਨ ਵੀਰੋ ਵੀ ਉਹ ਜਿਹੜੀ ਲੱਸੀ ਹੁੰਦੀ ਹੈ ਉਹਦਾ ਫੰਗੀਸਾਈਡ ਇਨਸੈਕਟੀਸਾਈਡ ਅਤੇ ਮਾਈਕਰੋ ਨਿਊਟ੍ਰੀਐਂਟ ਕਿਵੇਂ ਬਣਾਈਦਾ ਹੈ। ਤੇ ਤੁਹਾਨੂੰ ਉਹਨੇ ਡੋਜ਼ ਵੀ ਦੱਸੂਗਾ ਵੀ ਕਿੰਨੀ ਡੋਜ਼ ਕਿੰਨੇ ਥਾਂ ਦੇ ਵਿੱਚ ਪਾਉਣੀ ਹੈ। ਤੇ ਝੋਨੇ ਵਾਲੇ ਤੇ ਕਪਾਹ ਵਾਲੇ ਜਿਹੜੇ ਕੋਟਨ ਦੀ ਖੇਤੀ ਕਰਦੇ ਆ ਉਹਨਾਂ ਦੇ ਲਈ ਵਿਸ਼ੇਸ਼ ਤੌਰ 'ਤੇ ਮੈਂ ਵੀਡੀਓ ਬਣਾਈ ਜਾਂਦਾ ਕਿਸਾਨ ਵੀਰੋ, ਉਹਨਾਂ ਦੇ ਉੱਤੇ ਕੰਮ ਕਰਦਾ ਮੈਂ। ਤੇ ਹੁਣ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ, ਕਿਉਂਕਿ ਤੁਹਾਨੂੰ ਜਿਹੜੀ ਮੇਰਾ ਵੀਡੀਓ ਨੋਟੀਫਿਕੇਸ਼ਨ ਆਵੇ ਉਹ ਟਾਈਮ ਸਿਰ ਮਿਲ ਸਕੇ। ਤਾਂ ਕਿਸਾਨ ਵੀਰੋ ਜਿਹੜੀ ਆਪਣੇ ਕੱਚੀ ਲੱਸੀ ਹੁੰਦੀ ਹੈ ਜਾਂ ਆਪਣੇ 15 ਲੀਟਰ ਕੱਚੀ ਲੱਸੀ ਲੈ ਲੈਣੀ ਹੈ ਸਿੱਧੀ, ਤੇ ਜਾਂ ਛਾਛ ਜਿਹਨੂੰ ਬੋਲਦੇ ਆ ਉਹਨੂੰ ਇੱਕ ਮਟਕੇ ਦੇ ਵਿੱਚ ਜਾਂ ਮਟਕੇ ਵਿੱਚ ਪਾ ਕੇ ਉਹਨੂੰ ਬੰਦ ਕਰਕੇ ਉੱਤੋਂ ਉਹਦੇ ਵਿੱਚ ਥੋੜ੍ਹਾ ਜਿਹਾ ਲੋਹਾ ਲੈ ਲੈਣਾ ਕਿਸਾਨ ਵੀਰੋ। ਲੋਹਾ ਤੇ ਜਿਹੜਾ ਆਪਣੇ ਘਰਾਂ ਵਿੱਚ ਆਮ ਆਪਾਂ ਤਾਰਾਂ ਵਰਤਦੇ ਆ ਉਹਨੂੰ ਤਾਰ ਦੇ ਉੱਤੋਂ ਉੱਤੋਂ ਲਾ ਕੇ ਉਹ ਜਿਹੜੇ ਥੱਲੇ ਕੋਪਰ ਹੁੰਦਾ ਉਹ ਵਿੱਚ ਥੋੜ੍ਹਾ ਬਹੁਤ ਐਡਾ ਟੁਕੜਾ ਹੋਵੇ ਉਹ ਆਪਾਂ ਵਿੱਚ ਪਾ ਦੇਣਾ, ਕਿਉਂਕਿ ਉਹ ਕਿਸਾਨ ਵੀਰੋ ਮਾਈਕਰੋ ਨਿਊਟ੍ਰੀਐਂਟ ਦਾ ਕੰਮ ਕਰੂਗਾ। ਕੋਪਰ ਤੇ ਜ਼ਿੰਕ ਉਹਦੇ ਵਿੱਚੋਂ ਮਿਲਣਗੇ ਆਪਾਂ ਨੂੰ ਬਹੁਤ ਵਧੀਆ ਮਾਤਰਾ ਵਿੱਚ ਨੈਚੁਰਲ ਚੀਜ਼ਾਂ ਇਹ ਕਿਸਾਨ ਵੀਰੋ ਤੁਹਾਨੂੰ ਦੱਸਣ ਜਾ ਰਹੇ ਹਾਂ। 15 ਦਿਨਾਂ ਬਾਅਦ ਆਪਾਂ ਜਦੋਂ ਉਹਨੂੰ ਖੋਲਾਂਗੇ ਤੇ ਉਹਦੇ ਵਿੱਚ ਬਹੁਤ ਬੈਡ ਸਮੈਲ ਆਊਗੀ, ਆਪਾਂ ਨੂੰ ਉਹ ਯੂਜ਼ ਕਰਨੀ ਆ। ਉਹਦੀ ਮਾਤਰਾ ਤੁਹਾਨੂੰ ਦੱਸ ਦਿੰਦਾ ਕਿਸਾਨ ਵੀਰੋ। ਉਹਦੀ ਮਾਤਰਾ ਜਿਹੜੀ ਆਪਣੇ ਹੈਗੀ ਹੈ 15 ਲੀਟਰ ਵਿੱਚ 1 ਲੀਟਰ ਪਾਉਣੀ ਚਾਹੀਦੀ ਹੈ ਆਪਾਂ ਨੂੰ। ਤੇ ਉਹ ਬਹੁਤ ਵਧੀਆ। ਉਹਦਾ ਕੀ ਫਾਇਦਾ ਕਿਸਾਨ ਵੀਰੋ? ਉਹਦਾ ਫਾਇਦਾ ਹੈ ਕਿ ਫਸਲ ਨੂੰ ਹਰੇਪਨ ਰੱਖੂਗੀ ਉਹਦੇ ਵਿੱਚ, ਤੇ ਆਪਣੇ ਇਮਿਊਨਿਟੀ ਸਿਸਟਮ ਵਧੀਆ ਕਰੂਗੀ। ਕੋਈ ਉਹਦੇ ਵਿੱਚ ਵਾਇਰਸ ਦਾ ਅਟੈਕ ਹੈ ਉਹਨੂੰ ਨਹੀਂ ਆਉਣ ਦੇਊਗੀ। ਆਪਾਂ ਇਸ ਲੱਸੀ ਦਾ ਉਪਯੋਗ ਆਪਾਂ ਕਿਸਾਨ ਵੀਰੋ ਸਾਰੀਆਂ ਫਸਲਾਂ ਦੇ ਵਿੱਚ ਕਰ ਸਕਦੇ ਹਾਂ। ਕੋਈ ਵੀ ਫਸਲ ਹੋਵੇ ਉਹਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਮੱਕਾ, ਜਵਾਰ, ਬਾਜਰਾ, ਗੰਨਾ, ਗੇਹੂੰ ਹੁੰਦੀ ਹੈ, ਚਾਵਲ ਹੁੰਦਾ ਹੈ, ਸਾਰਿਆਂ ਦੇ ਵਿੱਚ। ਗੰਨੇ 'ਤੇ ਯੂਜ਼ ਗੇਂਦੇ ਦੀ ਫਸਲ ਹੈ, ਬਾਗਬਾਨੀ ਦੀ ਫਸਲ ਹੈ, ਸਾਰੇ 'ਤੇ ਯੂਜ਼ ਕਰ ਸਕਦੇ ਹਾਂ ਨੈਚੁਰਲ ਤਰੀਕੇ ਦਾ। ਇਹ ਇਨਸੈਕਟੀਸਾਈਡ ਵੀ ਇੱਕ ਆਪਾਂ ਸਾਰੇ ਤੋਂ ਪੁਰਾਣੀ 6 ਮਹੀਨੇ ਪੁਰਾਣੀ ਲੱਸੀ ਲਵਾਂਗੇ, ਉਹਦਾ ਜਦੋਂ ਆਪਾਂ ਉਹਨੂੰ ਦੇਖਾਂਗੇ ਉਹਦਾ ਰੰਗ ਬਲੈਕ ਹੋ ਜੂਗਾ, ਜਮਾਂ ਬਲੈਕ ਹੋਊਗਾ। ਉਹਦੇ ਘਬਰਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਰੰਗ ਉਹਦਾ ਬਲੈਕ ਹੋਊਗਾ। ਤਾਂ ਆਪਾਂ ਨੂੰ ਉਹਦੀ ਮਾਤਰਾ ਕਿੰਨੀ ਪਾਉਣੀ ਹੈ? ਉਹਦੀ ਮਾਤਰਾ ਆਪਾਂ ਨੂੰ ਜਮਾਂ ਘੱਟ ਪਾਉਣੀ ਹੈ। 150 ml 15 ਲੀਟਰ ਵਿੱਚ ਪਾਉਣੀ ਹੈ। ਉਹਦੇ ਤੋਂ ਆਪਾਂ ਜਮਾਂ ਘੱਟ ਕਰ ਦੇਣੀ ਹੈ ਤੁਹਾਨੂੰ। ਜਿਹੜੀ 15 ਲੀਟਰ ਵਿੱਚ 1 ਲੀਟਰ ਦੀ ਲੱਸੀ, ਕਿਉਂ ਉਹ 20 ਦਿਨਾਂ ਦੀ ਲੱਸੀ ਹੁੰਦੀ ਆ, 6 ਮਹੀਨੇ ਦੀ ਲੱਸੀ ਹੋਊਗੀ। ਤਾਂ ਆਪਾਂ ਨੂੰ ਬਹੁਤ ਵਧੀਆ ਇਫੈਕਟ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸੂਖਮ ਪੋਸ਼ਕ ਤੱਤਵ ਆਉਂਦੇ ਇਹਦੇ ਵਿੱਚ। ਤਾਂ ਆਪਾਂ ਨੂੰ ਇਹਦਾ ਯੂਜ਼ ਕਰਨਾ ਚਾਹੀਦਾ। ਅਤੇ ਪੈਸਟੀਸਾਈਡ ਸਿਸਟਮ ਤੋਂ ਆਪਾਂ ਨੂੰ ਬਚਣਾ ਚਾਹੀਦਾ ਹੈ। ਜੋ ਪੈਸਟੀਸਾਈਡ ਸਿਸਟਮ ਅੱਜ ਕੱਲ੍ਹ ਜਿਹੜੇ ਚੱਲ ਰਹੇ ਆ ਉਹ ਬਹੁਤ ਹੀ ਖਰਾਬ ਹੈ, ਆਪਾਂ ਨੂੰ ਹਾਨੀ ਪਹੁੰਚਾਉਂਦੇ ਆ ਉਹ। ਅਤੇ ਹੁਣ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਬਾਅਦ 'ਚ ਅੱਗੇ ਜਨਰੇਸ਼ਨ ਦੇ ਵਿੱਚ ਪੀੜ੍ਹੀਆਂ ਦੇ ਵਿੱਚ ਦਿੱਕਤ ਆਊਗੀ ਕਿਸਾਨ ਵੀਰੋ। ਅਤੇ ਤੁਸੀਂ ਉਹਦੇ ਵਿੱਚ ਧਿਆਨ ਰੱਖਿਆ ਕਰੋ ਜ਼ਰੂਰ, ਅਤੇ ਘੱਟ ਤੋਂ ਘੱਟ ਪੈਸਟੀਸਾਈਡ ਦਾ ਯੂਜ਼ ਕਰਿਆ ਕਰੋ ਕਿਸਾਨ ਵੀਰੋ। ਅਤੇ ਤੁਹਾਨੂੰ ਦੱਸਦੇ ਹਾਂ ਜਿਹੜੀ ਆਪਾਂ ਕਚਰੇ 'ਤੇ ਪਾਉਣ ਵਾਲੀ ਸਪਰੇਅ ਹੈ ਉਹਦੇ ਵੀ ਬਹੁਤ ਹਾਨੀਕਾਰਕ ਰਿਜ਼ਲਟ ਆਏ ਹੈ ਤੁਹਾਨੂੰ ਸਾਹਮਣੇ। ਹੋਰ ਸਾਰੇ ਦੇਸ਼ਾਂ ਦੇ ਵਿੱਚ ਬੰਦ ਹੈ, ਪੰਜਾਬ ਦੇ ਵਿੱਚ ਵੀ ਬੰਦ ਹੈ, ਫਿਰ ਵੀ ਉਹ ਸਾਰੇ ਵਿਕੀ ਜਾਂਦੀ ਹੈ। ਬਹੁਤ ਖੁੱਲ੍ਹੇ ਤਰੀਕੇ ਨਾਲ ਵਿਕੀ ਜਾਂਦਾ। ਉਹਦਾ ਯੂਜ਼ ਬਹੁਤ ਘੱਟ ਕਰਨਾ ਚਾਹੀਦਾ ਕਿਸਾਨ ਵੀਰੋ, ਕਿਉਂਕਿ ਆਪਾਂ ਸਾਰੇ ਪਾਸੇ ਹੀ ਉਸ ਦਾ ਯੂਜ਼ ਕਰਨ ਲੱਗ ਗਏ। ਕਿਉਂਕਿ ਆਪਾਂ ਦਿਹਾੜੀ ਬਚਾਉਣ ਦੇ ਮਾਰੇ ਆਪਾਂ ਛੇਤੀ ਸਪਰੇਅ ਕਰ ਦਿੰਦੇ ਹਾਂ, ਆਪਾਂ ਵਰਕ ਕਰਨ ਦੇ ਮਾਰੇ ਸਪਰੇਅ ਕਰ ਦਿੰਦੇ ਹਾਂ ਵੀ ਆਪਾਂ ਨੂੰ ਕੰਮ ਘੱਟ ਕਰਨਾ ਪਊਗਾ। ਪਰ ਕਿਸਾਨ ਵੀਰੋ ਆਪਾਂ ਅਗਲੀ ਆਉਣ ਵਾਲੀ ਪੀੜ੍ਹੀਆਂ ਦੀਆਂ ਜੜ੍ਹਾਂ ਵੱਢੀ ਜਾਂਦੇ ਹਾਂ ਕਿਸਾਨ ਵੀਰੋ। ਆਪਾਂ ਉਹਦੀਆਂ ਖਤਮ ਤਾਂ ਕਰਦੇ ਹੀ ਹਾਂ, ਜੜ੍ਹਾਂ ਘਾਹ ਦੀਆਂ ਜਿਹੜੀਆਂ ਖਚਰਾ ਹੁੰਦਾ ਉਹਦੀ ਖਤਮ ਕਰ ਦਿੰਦੇ, ਪਰ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਹੁੰਦੀਆਂ ਉਹਨਾਂ ਦੀਆਂ ਜੜ੍ਹਾਂ ਵੱਢ ਰਹੇ ਕਿਸਾਨ ਵੀਰੋ। ਇਸ 'ਤੇ ਸਪੈਸ਼ਲ ਧਿਆਨ ਦੇਣੇ ਯੋਗ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਜਾਂਦਾ। ਅਤੇ ਹੋਰ ਸਾਰੇ ਪਾਸੇ ਆ ਬੈਨ ਕੀਤੀ ਹੋਈ ਹੈ, ਆਪਣੇ ਹੀ ਚੱਲੀ ਜਾਂਦੀ ਹੈ, ਕਿਉਂ ਇਹ ਸਰਕਾਰ ਦਾ ਅਡੋਪਟ ਕੀਤਾ ਹੋਇਆ ਸਿਸਟਮ ਹੈ। ਸਰਕਾਰ ਨੂੰ ਇਸ ਤੋਂ ਪੈਸੇ ਦੀ ਕਮਾਈ ਹੁੰਦੀ ਤਾਂ ਕਰਕੇ ਉਹਨਾਂ ਨੇ ਸਟਾਰਟ ਕਰ ਰੱਖਿਆ। ਪਰ ਇਹ ਕਿਸਾਨ ਵੀਰੋ ਆਪਾਂ ਨੂੰ ਸੋਚਣ ਦੀ ਗੱਲ ਹੈ। ਪਹਿਲੀ ਗੱਲ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਇਹਨੂੰ ਇਹ 'ਤੇ ਬੈਨ ਲੈਣਾ ਚਾਹੀਦਾ ਹੈ, ਕਿਉਂਕਿ ਹਰ ਦੇਸ਼ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਵੀ ਬੈਨ ਹੈ। ਇਹ ਇਸ 'ਤੇ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ ਹੈ। ਸਾਰਿਆਂ ਨੂੰ ਮੇਰੀ ਆ ਜਾਣਕਾਰੀ ਵਧੀਆ ਲੱਗੀ, ਅੱਗੇ ਸ਼ੇਅਰ ਕਰ ਦਿਓ ਕਿਸਾਨ ਵੀਰੋ, ਅਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਕਿ ਨਵੀਆਂ ਵੀਡੀਓ ਮੇਰੇ ਚੈਨਲ 'ਤੇ ਆਉਂਦੀਆਂ ਰਹਿੰਦੀਆਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਿਸਾਨ ਵੀਰੋ।